ਕਮੈਂਟ ਚ ਜਿਆਦਾ ਦੱਸੋ ਕਿ ਸਭ ਤੋਂ ਪਹਿਲਾਂ ਸੂਰਜ ਦੀ ਕਿਰਨ ਪਾਕਿਸਤਾਨ ਦੇ ਕਿਹੜੇ ਸ਼ਹਿਰ ਚ ਨਿਕਲਦੀ ਹੈ। ਬੜੀ ਮਿਹਨਤ ਕਰਦੇ ਨੇ ਯਾਰ, ਨਮਾਜ਼ ਤੋਂ ਪਹਿਲਾਂ ਹੀ ਗਾਣਾ ਤੋਂ ਪਹਿਲਾਂ ਹੀ ਉੱਠ ਕੇ ਤੇ ਆ ਜਾਂਦੇ ਨੇ। ਧੁੰਦ ਦੀ ਲੇਅਰ ਚੈੱਕ ਕਰ ਯਾਰ, ਸਾਡੇ ਪਿੰਡ ਵਾਲਿਆਂ ਅੱਛਾ ਕੰਮ ਕੀਤਾ ਯਾਰ, ਮਾਸ਼ਾਅੱਲਾ ਜਦਾ ਦੇ ਪਿੰਡਾਂ ਦਾ ਇੱਕ ਫੈਕਟ ਤੁਹਾਨੂੰ ਦੱਸਣਾ ਵਾ। ਸਭ ਤੋਂ ਵੱਡਾ ਮੇਨ ਹੈ ਵੇ ਕਿ ਬਸ ਤੁਸੀਂ ਕਹਿੰਦੇ ਹੋ ਕਿ ਸ਼ਹਿਰ ਦੀਆਂ ਪਿੰਡ ਓਲਡ ਪੰਜਾਬ, ਉਹਦੇ ਨਾਲ ਥੋੜ੍ਹਾ ਜਿਹਾ ਰਿਲੇਟ ਕਰਦਾ ਉਹਦਾ ਡਿਜ਼ਾਇਨ ਜਿਹੜਾ। ਮੈਂ ਤੁਹਾਨੂੰ ਘਰ ਵਿਖਾਉਣਾ। ਅਸਲਾਮ ਅਲੈਕਮ ਜੀ, ਤੇ ਵੈਲਕਮ ਬੈਕ ਇੱਕ ਨਵੀਂ ਵੀਡੀਓ ਦੇ ਵਿੱਚ, ਤੇ ਗੁੱਡ ਮਾਰਨਿੰਗ ਸਾਡੇ ਪਿੰਡ ਤੋਂ। ਧੁੰਦ ਦੇ ਇੱਥੋਂ ਅੱਗੇ ਸੂਰਜ ਨਿਕਲ ਆਉਂਦਾ, ਜੇ ਕਿਸੇ ਪਿਛਲੀ ਵੀਡੀਓ ਦੀ ਤੁਸੀਂ ਵੇਖਿਆ ਹੋਏ। ਇਹ ਜੇ ਜੀ ਪਿੰਡਾਂ ਵਾਲਿਆਂ ਦੀ ਮਾਰਨਿੰਗ ਹੈ। ਤੁਸੀਂ ਪਿਛਲੀ ਮੈਂ ਇੱਕ ਦੋ ਤਿੰਨ ਵੀਡੀਓ ਦੇ ਵਿੱਚ ਵੇਖਿਆ ਹੈਗਾ, ਜਦੋਂ ਅਸੀਂ ਸੁਬਾਹ ਸੈਰ ਕਰਨ ਜਾਂਦੇ ਰਾਹ 'ਚ ਸਾਨੂੰ ਸੂਫੀ ਸਾਹਿਬ ਲੱਭਦੇ ਨੇ। ਅੱਜ ਕੀ ਖਿਆਲ ਤੇਰਾ ਲੱਭਿਆ ਕਿ ਨਹੀਂ? ਸੂਫੀ ਸਾਹਿਬ ਮੁਸ਼ਕਲ ਸੂਫੀ ਤੈਨੂੰ ਨਹੀਂ ਆਉਂਦਾ? ਨਹੀਂ ਆਉਂਦਾ ਇੱਧਰ ਸੂਫੀ ਸਾਹਿਬ, ਜੇ ਵਹਿੰਦੇ ਹੋਵੇ ਤੇ ਵੇਖ ਲਓ ਬੁਲਾ ਲੈਣਾ। ਹੁਣ ਇੱਧਰ ਨੂੰ ਨਹੀਂ ਆਉਂਦਾ, ਅਸੀਂ ਤੁਹਾਡੀਆਂ ਰਾਹਾਂ ਤੱਕਨੇ ਆ ਪਏ ਸੀ ਕਿ ਸੂਫੀ ਸਾਹਿਬ ਵਗੋ ਕਿਤੋਂ ਆਉਣਗੇ। ਇਸ ਟਾਈਮ ਸੁਬਾਹ ਟਾਈਮ ਤੇ ਸ਼ਾਮ ਟਾਈਮ 'ਚ ਵਾਹਵਾ ਠੰਡ ਲੱਗਦੀ ਹੈ ਭਈ, ਜਿਹੜੇ ਬਾਹਰ ਨੇ ਉਹਨਾਂ ਨੂੰ ਦੱਸਣ ਆ ਆਪਾਂ, ਇੱਥੇ ਜਿਹੜੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਵੇ। ਆਹੋ ਯਾਰ, ਮੈਂ ਸੁਬਾਹ ਤੁਹਾਡੇ ਅੱਛਾ ਜੀ ਯੂਟਿਊਬ ਤੇ ਵੀਡੀਓ ਲਾਈਕ ਕਰਨੇ ਆ। ਚਲੋ ਫਿਰ ਮਿਹਰਬਾਨੀ ਤੁਹਾਡੀ, ਸਪੈਸ਼ਲ ਤੁਹਾਡਾ ਚੈਨਲ ਖੋਲ ਲਈਦਾ ਵੇ, ਪੈਕੇ ਲਾ ਕੇ ਵੀਡੀਓ ਵੇਖੀ ਦੀ ਸਾਰੀ। ਅੱਛਾ ਇਹ ਜਨਾਬ ਦੌੜ ਸ਼ੋਰ ਲਾਉਂਦੇ ਨੇ, ਅਸੀਂ ਤਾਂ ਬਸ ਵਾਕ ਕਰਨ ਡੇ ਆ ਜਨਾਬ ਭਾਈ, ਦੌੜ ਸ਼ੋਰ ਲਾਉਂਦੇ, ਸਾਹ ਚੈੱਕ ਕਰਨ ਨੂੰ ਕਿੰਚਰੇ ਆਏ। ਮਾਸ਼ਾਅੱਲਾ ਜੀ, ਸਾਡੇ ਇਸ ਰੋਡ ਤੇ ਜਿਹੜਾ ਨਾ ਰੌਣਕ ਬਲਾਸ ਆ ਵਾਹਵਾ ਹੀ ਹੋ ਗਈ ਹੈ। ਵਾਹਵਾ ਹੀ ਅਸੀਂ ਆਏ ਹਾਂ, ਵਾਹਵਾ ਦੇਰ ਬਾਅਦ ਜਿਵੇਂ ਨਾ ਪਏ, ਵਾਹਵਾ ਹੀ ਲੋਕ ਸੈਰ ਕਰਨ ਆਏ ਨੇ। ਅਸੀਂ ਜਨਾਬ ਫਿਰਦਿਆਂ ਟੁੱਟਦਿਆਂ ਨਾ ਇਰਾਦਾ ਕੋਈ ਨਹੀਂ ਸੀ ਹੈ, ਲੇਕਿਨ ਹਾਂਜੀ ਗੱਲਾਂ ਬਾਤਾਂ ਕਰਦੇ ਹਾਂ। ਤਕਰੀਬਨ ਇੱਕ ਕਿਲੋਮੀਟਰ ਕਰ ਲਏ ਵਾਕ, 1 ਕਿਲੋਮੀਟਰ ਵਾਪਸ ਜਾਣਾ। ਠੀਕ ਹੈ, ਅਤੇ ਜਿਸ ਤਰ੍ਹਾਂ ਮੈਂ ਬਲਾਲ ਨੂੰ ਘਰੋਂ ਜਾ ਕੇ ਬੁਲਾਇਆ ਨਾ, ਇਹਦੀ ਨੀਂਦ ਖਰਾਬ ਕੀਤੀ ਹੈ, ਇਹਦੇ ਬਕੌਲ ਮਤਲਬ ਇਹਨੂੰ ਬਿਠਾਇਆ ਮੈਂ ਸੁੱਤੇ ਨੂੰ। ਇਸ ਤਰ੍ਹਾਂ ਹੁਣ ਸੂਫੀ ਸਾਹਿਬ ਨੂੰ ਤਾਂ ਅਸੀਂ ਲੱਭਦੇ ਰਹੇ ਹਾਂ, ਹੁਣ ਮੈਂ ਜਾਣਾ ਸੀ ਸੂਫੀ ਕੋਲ ਅਤੇ ਸੂਫੀ ਨੂੰ ਬੁਲਾਉਣਾ ਨਾਲ ਦੇ ਪਿੰਡ ਹੈ ਕਿ ਮੈਨੂੰ ਕੰਮ ਯਾਦ ਆ ਗਿਆ ਸੁਬਾਹ ਸੁਬਾਹ, ਅਤੇ ਸੂਫੀ ਸਾਹਿਬ ਨੂੰ ਨਾਲ ਲੈ ਕੇ ਜਾਂਦੇ ਹਾਂ, ਨਾਲ ਸੂਫੀ ਸਾਹਿਬ ਨੂੰ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਲਾਲ ਗਈ ਹਲਕੀ ਹਲਕੀ, ਚੈੱਕ ਕਰੋ ਸੂਰਜ ਨਿਕਲਣ ਲੱਗ ਪਿਆ ਮਾੜਾ ਜਿਹਾ, ਲੇਕਿਨ ਇੱਥੇ ਨਹੀਂ ਪੈ ਨਿਕਲਦਾ। ਕਮੈਂਟ 'ਚ ਜਿਆਦਾ ਦੱਸੋ ਕਿ ਸਭ ਤੋਂ ਪਹਿਲਾਂ ਸੂਰਜ ਦੀ ਕਿਰਨ ਪਾਕਿਸਤਾਨ 'ਚ ਕਿਹੜੇ ਸ਼ਹਿਰ 'ਚ ਨਿਕਲਦੀ ਹੈ, ਫਿਰ ਤੁਹਾਨੂੰ ਮੈਂ ਦੱਸਾਂਗਾ ਅਗਰ ਤੁਹਾਡਾ ਜਵਾਬ ਨਾ ਸਹੀ ਹੋਇਆ ਤੇ। ਠੀਕ ਹੈ, ਉਂਝ ਵੀ ਦੱਸ ਦਿਆਂਗੇ ਕੁਛ ਲੋਕਾਂ ਨਹੀਂ ਵੀ ਪਤਾ ਨਾ, ਅਤੇ ਤੁਹਾਡੇ ਕਮੈਂਟਾਂ ਤੋਂ ਬਾਅਦ ਜਿਹੜਾ ਬਾਅਦ 'ਚ ਮੈਂ ਕਮੈਂਟ ਆਪਣਾ ਪਿੰਨ ਕਰ ਦਿਆਂਗਾ, ਉਹ ਤੁਸੀਂ ਵੇਖ ਲਓ ਕਿਹੜਾ ਸ਼ਹਿਰ ਹੈ। ਬਲਾਲ ਸਾਹਿਬ ਦਾ ਸੁਣਿਆ ਨੇ ਮਿੱਟੀ ਤੋਂ, ਜਦੋਂ ਉਹਨਾਂ ਨੇ ਇਸ ਸ਼ਕਲ 'ਚ 1 ਹੀਟਰ ਨੇ ਲਿਆਉਣੀ ਹੈ ਅਤੇ 250 ਰੁਪਏ ਲੈਣੇ ਨੇ। 250 ਰੁਪਏ 1 ਹੀਟਰ ਦੇ ਭਾਜੀ। ਅੱਛਾ ਜੀ, ਮੈਂ ਤੇ ਬਲਾਲ, ਹੁਣ ਮੈਂ ਤੁਹਾਨੂੰ ਹੀਟ ਦਾ ਰੇਟ ਤਾਂ ਦੱਸਿਆ, ਬਲਾਲ ਦੇ ਬਕੋਲ ਕੇ 250 ਰੁਪਏ 1 ਹੀਟ ਬਣਾਉਂਦਾ ਲੈਂਦੇ ਨੇ, ਤੇ ਮੈਂ ਕਿਹਾ ਤੁਹਾਨੂੰ ਤੁਸੀਂ ਜੇਕਰ ਪ੍ਰੋਸੈਸ ਨਹੀਂ ਵੇਖਿਆ ਤੇ ਬਸ ਫਿਰ ਤੁਹਾਨੂੰ ਮੈਂ ਵਿਖਾਉਣਾ ਵਾ ਕਿਸ ਤਰ੍ਹਾਂ ਹੀਟ ਬਣਾਉਂਦੇ ਨੇ, ਤੇ ਆਇਓ ਬਸ ਇਹ ਵੇਖੋ ਹੁਣ। ਸਲਾਮ ਅਲੈਕੁਮ। ਸਭ ਤੋਂ ਪਹਿਲਾਂ ਤਾਂ ਜਿਹੜੇ ਨਾ ਇਹਨਾਂ ਨੇ ਮਿੱਟੀ ਜਿਹੜੀ ਨਾ ਮਿਕਸ ਕਰਨੀ ਹੁੰਦੀ ਹੈ, ਰੇਤ ਤੁਹਾਨੂੰ ਨਜ਼ਰ ਆਉਣ ਡੀ ਹੈ, ਰੇਤ ਅਤੇ ਮਿੱਟੀ ਮਿਕਸ ਕਰਦੇ ਨੇ ਅਤੇ ਇਹਨੂੰ ਕਣੀ ਕਰਦੇ ਨੇ, ਫਿਰ ਉਸ ਤੋਂ ਬਾਅਦ ਇਹ ਜਿਸ ਤਰ੍ਹਾਂ ਬਾਈ ਜਿਹੜੀ ਚੁੱਕਦੇ ਨੇ ਵੀ ਤੁਹਾਡੇ ਸਾਹਮਣੇ ਇਹ ਕਣੀ ਕਰਕੇ ਮਿਕਸ ਕਰਕੇ ਅਤੇ ਇਹ ਫਿਰ ਇਹਨੂੰ ਲਾਈ ਜਾਂਦੇ ਨੇ ਇੱਥੇ ਜਿੱਥੇ ਇੱਟਾਂ ਬਣਾਉਂਦੇ ਨੇ, ਇਹ ਤੁਹਾਡੇ ਸਾਹਮਣੇ ਉਹਨਾਂ ਨੂੰ ਲੱਗੇ ਨੇ ਉਹ ਇੱਟਾਂ ਦਾ, ਇਹਨਾਂ ਦਾ ਜਿਹੜਾ ਨਾ ਬਣੀ ਇੱਕ ਡਾਈ ਜਿਹੀ ਉਹਦੇ ਵਿੱਚ ਮੋਲਡ ਇੱਕ ਹਿਸਾਬ ਦਾ ਹੋਣ ਡਿਆ, ਜੋ ਵੀ ਸੀਨ ਤੁਹਾਡੇ ਸਾਹਮਣੇ ਹੀ ਹੈ। ਉਸ ਤੋਂ ਬਾਅਦ ਫਿਰ ਉਹ ਜੋ ਖੁਸ਼ਕ ਹੋਣਾ ਸਿਆਂਜ ਰੱਖ ਦਿੰਦੇ ਨੇ, ਅਤੇ ਬਾਕੀ ਪ੍ਰੋਸੈਸ ਸਾਰਾ ਤੁਸੀਂ ਵਹਿੰਦੇ ਹੀ ਹੋ ਪੇ, ਜੋ ਵੀ ਹੈ ਇਸ ਤਰ੍ਹਾਂ ਹੀ ਬਸ ਚੱਲਦਾ ਇੰਤਜ਼ਾਮ। ਉੱਥੇ ਦੇ ਮੈਂ ਨਹੀਂ ਬੋਲਿਆ ਹੈ ਕੋਈ ਵੀ, ਕਿਉਂਕਿ ਉੱਥੇ ਉਹਨਾਂ ਮਾਸ਼ਾ ਤਲਾਵਤ ਲਾਈ ਸੀ, ਉਹਨਾਂ ਨੇ ਤਲਾਵਤ ਸੁਣਦੇ ਹਨ ਪੇ, ਅਤੇ ਉਹ ਫਿਰ ਬੋਲਦੇ ਤਾਂ ਗਨਾਹ ਹੋਣਾ ਸੀ, ਅਤੇ ਇਸ ਵਾਸਤੇ ਮੈਂ ਜਿਹੜਾ ਨਾ ਵਾਇਸ ਓਵਰ ਕੀਤਾ ਲਿਆਦਾ। ਬੜੀ ਮਿਹਨਤ ਕਰਦੇ ਨੇ ਯਾਰ, ਨਮਾਜ਼ ਤੋਂ ਪਹਿਲਾਂ ਹੀ ਗਾਣਾ ਤੋਂ ਪਹਿਲਾਂ ਹੀ ਉੱਠ ਕੇ ਤੇ ਆ ਜਾਂਦੇ ਨੇ, ਅਤੇ ਬੜੀ ਮਿਹਨਤ ਹੁੰਦੀ ਹੈ, ਕਿਉਂ ਬਲਾਲ ਸਾਹਿਬ ਤੁਹਾਨੂੰ ਵਿਖਾਉਂਦੇ ਹਾਂ। ਭੱਠੇ ਦੇ ਵਿੱਚ ਜਿਹੜਾ ਕੋਇਲਾ ਇਸਤੇਮਾਲ ਹੁੰਦਾ ਉਹ ਜ਼ਰਾ ਥੋੜ੍ਹਾ ਮੋਟਾ ਹੁੰਦਾ, ਉਹਨੂੰ ਬਰੀਕ ਕਿਸ ਤਰ੍ਹਾਂ ਕੀਤਾ ਜਾਂਦਾ। ਇਹ ਤੁਹਾਡੇ ਸਾਹਮਣੇ ਮਸ਼ੀਨ ਹੈ, ਅਤੇ ਇਹ ਕੰਡੀਸ਼ਨ ਪਹਿਲੀ ਅਤੇ ਬਾਅਦ ਵਿੱਚ ਹੈ ਬਰੀਕ, ਹੈਂ ਪਹਿਲੀ ਪਸਾਈ ਹੈ ਵੇ, ਦੂਸਰੀ ਅਤੇ ਇਹ ਤੀਸਰੀ। ਠੀਕ ਹੋ ਗਿਆ ਬਲਾਲ ਸਾਹਿਬ। ਅਸੀਂ ਜਨਾਬ ਵਾਕ ਕਰਦਿਆਂ ਕਰਦਿਆਂ ਜਿਹੜਾ ਨਾ ਨਾਲ ਹੀ ਕਬਰਸਤਾਨ ਹੈ ਰੋਡ ਦੇ ਨਾਲ ਹੀ, ਅਤੇ ਅਸੀਂ ਕਿਹਾ ਚਲੋ ਕਬਰਸਤਾਨ ਜਾਂਦੇ ਹਾਂ ਕੋਈ ਦੁਆ ਖੈਰ ਕਰ ਜਾਂਦੇ ਹਾਂ,
ਤੇ ਇੱਧਰ ਚੈੱਕ ਕਰੋ ਤੁਸੀਂ ਜਿਹੜਾ ਪਾਰਕਿੰਗ ਕਬਰਸਤਾਨ ਹੈ ਯਾਰ ਸਾਡੇ ਪਿੰਡ ਵਾਲਿਆਂ ਅੱਛਾ ਕੰਮ ਕੀਤਾ ਯਾਰ ਮਾਸ਼ਾਅੱਲਾ ਜਦਾ ਦੇ ਸਾਡੇ ਪਿੰਡ ਦੋ ਤਿੰਨ ਕਬਰਸਤਾਨਾਂ ਲੱਗਦੀਆਂ ਨੇ ਲੇਕਿਨ ਸਭ ਤੋਂ ਅੱਛੀ ਮੈਨੇਜਮੈਂਟ ਜਿਹੜੀ ਨਾ ਇਹਦੀ ਹੋਈ ਹੈ ਦੇਖੋ ਬਕਾਇਦਾ ਰਸਤਾ ਬਣਿਆ ਪੱਕਾ ਜਨਾਬ ਕਬਰਸਤਾਨ ਹੈ ਪੌਦੇ ਵਗੈਰਾ ਲੱਗੇ ਨੇ ਕਬਰਸਤਾਨ ਚੋਂ ਖੈਰ ਅਸੀਂ ਉਹ ਆਏ ਹਾਂ ਅਤੇ ਪਿੰਡਾਂ ਦਾ ਯਾਰ ਨੂੰ ਆਪਣਾ ਹੀ ਮਜ਼ਾ ਹੈ ਠੀਕ ਹੈ ਕਿਆ ਖੁਸ਼ਗਵਾਰ ਸੁਬਹਾ ਆਬੋ ਹਵਾ ਤਾਜ਼ਾ ਆਬੋ ਹਵਾ ਪਿੰਡਾਂ ਦੀ ਸ਼ਹਿਰਾਂ 'ਚ ਕੀ ਹੈ ਸਫਾਈ ਸਹੂਲੀਅਤ ਤਾਂ ਕੁਛ ਵੀ ਨਹੀਂ ਹੈ ਸ਼ਹਿਰਾਂ 'ਚ ਮੈਨੂੰ ਪਿੰਡਾਂ ਦੀ ਜਾਣਾ ਜ਼ਿੰਦਗੀ ਅੱਛੀ ਲੱਗਦੀ ਹੈ ਅਤੇ ਮੈਂ ਇਸ ਵਾਸਤੇ ਵਲੋਗ ਵੀ ਪੰਜਾਬੀ 'ਚ ਬਣਾਉਣਾ ਤੁਹਾਨੂੰ ਪਤਾ ਹੀ ਹੈ ਪੰਜਾਬ ਆਪਣਾ ਲਵ ਹੈ ਉਰਦੂ ਸਾਨੂੰ ਵੀ ਆਉਂਦੀ ਹੈ ਮਾੜੀ ਚੰਗੀ ਅਸੀਂ ਵੀ ਬੋਲ ਲੈਂਦੇ ਹਾਂ ਲੇਕਿਨ ਪੰਜਾਬੀ ਮਸਟ ਭਾਰੀ ਪੰਜਾਬੀ ਤਾਂ ਨਹੀਂ ਨਾ ਛੱਡਣੀ ਆ ਹਾਂ ਜਿਸ ਤਰ੍ਹਾਂ ਤੁਸੀਂ ਪਠਾਨਾਂ ਨੂੰ ਵੀ ਵੇਖਿਆ ਹੈਗਾ ਮੈਂ ਇੱਕ ਹੋਰ ਵੀਡੀਓ 'ਚ ਆਖਿਆ ਪਠਾਨ ਆਪਸ 'ਚ ਪਛਤੋ 'ਚ ਗੱਲ ਕਰਦੇ ਨੇ ਕਦੀ ਉਰਦੂ 'ਚ ਨਹੀਂ ਕੀਤੀ ਲੇਕਿਨ ਸਾਡੇ ਪੰਜਾਬੀ ਆਪਸ 'ਚ ਉਰਦੂ 'ਚ ਗੱਲ ਕਰਦੇ ਨੇ ਪੰਜਾਬੀ ਨੂੰ ਬੁਰਾ ਸਮਝਿਆ ਜਾਂਦਾ ਲੇਕਿਨ ਅਸੀਂ ਪ੍ਰਮੋਟ ਕਰਾਂਗੇ ਭਾਜੀ ਪੰਜਾਬੀ ਨੂੰ ਇਨਸ਼ਾਅੱਲਾ ਕਿਉਂ ਬਲਾਲ ਸਾਹਿਬ ਪਿੰਡਾਂ ਦਾ ਇੱਕ ਫੈਕਟ ਤੁਹਾਨੂੰ ਦੱਸਣਾ ਵਾ ਸਭ ਤੋਂ ਵੱਡਾ ਮੇਨ ਹੈ ਵੀ ਕਿ ਇੱਥੇ ਸਾਰੇ ਇੱਕ ਦੂਜੇ ਨੂੰ ਜਾਣਦੇ ਹੁੰਦੇ ਨੇ ਕੋਈ ਕਿਸੇ ਤੋਂ ਨਹੀਂ ਨਾਲ ਦੇ ਪਿੰਡਾਂ ਵਾਲੇ ਵੀ ਅਮੂਮਨ ਲੋਕ ਕੁਛ ਜਾਣਦੇ ਹੁੰਦੇ ਨੇ ਤੁਹਾਨੂੰ ਕੁਛ ਅਕਸਰੀ ਜਾਣਦੀ ਹੁੰਦੀ ਬਲਾਲ ਸਾਹਿਬ ਇਹਦੀ ਗੱਲ ਹੈ ਅਤੇ ਸ਼ਹਿਰਾਂ 'ਚ ਨਾ ਮਸਾਇਆ ਨੂੰ ਮਸਾਏ ਦਾ ਨਹੀਂ ਪਤਾ ਵੀ ਹੋਏਗਾ ਖਬਰ ਕੋਈ ਨਹੀਂ ਨਾ ਕੋਈ ਮਿਲਣਾ ਨਾ ਗਿਲਣਾ ਨਾ ਕੋਈ ਗੱਲ ਨਾ ਕੋਈ ਬਾਤ ਅਤੇ ਪਿੰਡਾਂ 'ਚ ਰਹਿ ਜਾਂਦੇ ਸਲਾਮ ਅਲੈਕਮ ਪਾਇਆ ਨਹੀਂ ਇਹ ਉਹ ਗਲੀਆਂ ਮਹੱਲਿਆਂ 'ਚ ਫਿਰਦੇ ਟੁੱਟਦੇ ਨੇ ਪਵਾਮ ਡੇਰਿਆਂ 'ਤੇ ਜਾਂਦੀ ਹੈ ਭਾਈ ਕੋਈ ਕਿਤੇ ਕੋਈ ਕਿਤੇ ਅਤੇ ਬਲਾਲ ਸਾਹਿਬ ਤੁਸੀਂ ਕਹਿੰਦੇ ਹੋ ਕਿ ਸ਼ਹਿਰ ਦੀਆਂ ਪਿੰਡ ਪਿੰਡ ਠੀਕ ਹੈ ਪਿੰਡ ਦੇ ਵਿੱਚ ਤੁਹਾਨੂੰ ਪਤਾ ਤੁਹਾਨੂੰ ਜੇਕਰ ਨਹੀਂ ਪਤਾ ਮੈਂ ਦੱਸਣਾ ਕਿ ਅਗਰ ਕੋਈ ਮਸਲਾ ਬਣ ਜਾਏ ਕਿਸੇ ਦੇ ਨਾਲ ਤੇ ਪਿੰਡ 'ਚ ਕੋਈ ਬੰਦਾ ਕਿਸੇ ਨੂੰ ਆਖ ਲੈਂਦਾ ਖੁਸ਼ੀ ਗਮੀ ਤਾਂ ਮੌਕੇ 'ਤੇ ਪਿੰਡੋਂ ਕੋਈ ਨਾ ਕੋਈ ਬੰਦਾ ਤੁਹਾਡੇ ਨਾਲ ਰਲ ਜਾਂਦਾ ਸ਼ਹਿਰ ਅਗਲੇ ਆਉਂਦੇ ਨੇ 40,000 ਚਲੀਏ ਛੋਰ ਬਾਈ ਇਸਕੋ ਛੋਰ ਚਲਦੇ ਹਾਂ ਲੇਟ ਹੋ ਰਹੇ ਹਾਂ ਜੇ ਉਹ ਭਜਾਉਂਦੇ ਜੇ ਆਪਣੇ ਕੰਮ ਅਤੇ ਇੱਥੇ ਪਿੰਡ 'ਚ ਕਿਸੇ ਨੂੰ ਕੁਛ ਹੁੰਦਾ ਸੌ ਬੰਦਾ ਇੱਕ ਮੁਹਾਵਰਾ ਤਾਂ ਯਾਨੀ ਕਿ 10 ਬੰਦੇ ਇਕੱਠੇ ਹੋ ਜਾਂਦੇ ਨੇ ਕੀ ਹੋਇਆ ਜੀ ਕੀ ਹੋਇਆ ਭਾਵੇਂ ਹੋਇਆ ਕੁਛ ਵੀ ਨਾ ਹੋਏ ਇੰਝ ਗੱਲ ਅਤੇ ਇਹ ਇੱਕ ਪਿੰਡਾਂ ਦੇ ਅਪਣਾਏ ਹੋ ਤੇ ਆਪਣਾ ਪਨ ਇੱਕ ਜਿਹਨਾਂ ਨੇ ਉਹ ਪਿੰਡਾਂ ਵਿੱਚ ਹਜੇ ਹੈ ਕੁਛ ਚੇਂਜਿੰਗ ਆਉਣ ਡਈ ਹੈ ਵੈਸੇ ਲੇਕਿਨ ਹਜੇ ਮਾਹੌਲ ਠੀਕ ਹੈ ਸਾਡੇ ਪਿੰਡ ਇੱਕ ਘਰ ਹੈ ਓਲਡ ਪੰਜਾਬ ਉਹਦੇ ਨਾਲ ਥੋੜ੍ਹਾ ਜਿਹਾ ਰਿਲੇਟ ਕਰਦਾ ਉਹਦਾ ਡਿਜ਼ਾਇਨ ਜਿਹੜਾ ਮੈਂ ਤੁਹਾਨੂੰ ਘਰ ਵਿਖਾਉਂਦਾ ਉਹ ਮੇਰੇ ਪਿੱਛੇ ਘਰ ਹੈ ਵੇਖੋ ਇਹ ਜਿਹੜਾ ਘਰ ਹੈ ਨਾ ਇਹ ਘਰ ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਓਲਡ ਪੰਜਾਬ ਦੇ ਨਾਲ ਰਿਲੇਟ ਕਰਦਾ ਹੁਣ ਤਾਂ ਖੈਰ ਥੋੜ੍ਹਾ ਪਿੰਡਾਂ 'ਚ ਵੀ ਅਪਡੇਟ ਹੋ ਰਿਹਾ ਮਾਹੌਲ ਲੇਕਿਨ ਹੈ ਹੀ ਹੈ ਥੋੜ੍ਹਾ ਜਿਹਾ ਚੰਗਾ ਹੈ ਨਾ A few moments later ਸੂਫੀ ਸਾਹਿਬ ਆ ਗਏ ਨੇ ਨਾਲ ਅਸਲਾਮੁ ਅਲੈਕੁਮ ਵਾਲੇਕੁਮ ਸਲਾਮ ਸੂਫੀ ਸਾਹਿਬ ਕੀ ਹਾਲ ਹੈ ਸ਼ੁਕਰ ਅੱਲਾ ਤੁਸੀਂ ਸੁਣਾਓ ਸੂਫੀ ਸਾਹਿਬ ਅੱਲਾ ਠੀਕ ਠਾਕ ਮੁਗਲ ਸਾਹਿਬ ਨੇ ਜਿਹੜਾ ਨਾ ਕਾਲਜ ਟਾਈਮ ਤੁਹਾਨੂੰ ਫੜ ਲਿਆ ਮੈਂ ਤੂੰ ਵੀਡੀਓ ਵੇਖੀ ਪੂਰੀ ਹੁਣ ਤੈਨੂੰ ਕੁਛ ਨਹੀਂ ਦੱਸਣਾ ਅੱਛਾ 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 ਤੈਨੂੰ ਫੜਨ ਆਇਆ ਪੂਰੇ ਰਾਤੇ 'ਚ ਅੱਛਾ ਹੁਣ ਤਾਂ ਤੈਨੂੰ ਲੱਗ ਜਾਣਾ ਸੀ ਮੈਨੂੰ ਆਇਆ ਸੀ ਹੁਣ ਤੂੰ ਡੈਡੀ ਹੋ ਗਿਆ ਹਾਂਜੀ ਹੁਣ ਰੈਡੀ ਹੋ ਗਿਆ ਕਾਲਜ ਵਾਸਤੇ ਚਲੋ ਹੁਣ ਸੁਖੀ ਸਾਹਿਬ ਨੂੰ ਕੋਈ 2 ਮਿੰਟ ਟਾਈਮ ਦੇ ਲਈਏ ਸੁਖੀ ਸਾਹਿਬ ਤਾਂ ਚੱਲੇ ਨੇ ਆਪਣੇ ਨਾਲ ਨਹੀਂ ਜਾਣਾ ਹੁਣ ਇਹਨਾਂ ਨੇ ਸੁਖੀ ਸਾਹਿਬ ਨੂੰ ਥੋੜ੍ਹਾ ਟਾਈਮ ਦੇਈਏ A few moments later ਅੱਛਾ ਜੀ ਤੇ ਸੁਖੀ ਸਾਹਿਬ ਨੂੰ ਵੀ ਮਿਲ ਲਿਆ ਸੀ ਤੇ ਉਹਦੇ ਨਾਲ ਜਿਹੜਾ ਦੂਸਰੇ ਪਿੰਡ ਕੰਮ ਸੀ ਉਹ ਵੀ ਘਰ ਆਇਆ ਅੱਜ ਦਾ ਵਲੋਗ ਇੱਥੇ ਖਤਮ ਕਰਨੇ ਆ ਫਿਰ ਮਿਲਾਂਗੇ ਇਨਸ਼ਾਅੱਲਾ ਤੁਹਾਨੂੰ ਨੈਕਸਟ ਵੀਡੀਓ 'ਚ ਅੱਲਾ ਹਾਫਿਜ਼